ਸੋ ਹੈਲੋ ਗਾਇਸ, ਗੈਬੀ ਟੀਵਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਅਤੇ ਮੈਂ ਵੀ ਇੱਕਦਮ ਵਧੀਆ ਵਾਂ। ਅੱਜ ਮੈਂ ਆਇਆ ਹੋਇਆ ਮੁੱਲਣਪੁਰ ਸਟੇਡੀਅਮ ਦੇ ਵਿੱਚ। ਇੱਥੇ ਆਈ ਪੀ ਐਲ ਤੁਹਾਨੂੰ ਪਤਾ ਸਾਰੇ ਚੱਲਦੇ ਪਏ ਆ, ਅਤੇ ਅੱਜ ਪੰਜਾਬ ਦਾ ਅਤੇ ਹੈਦਰਾਬਾਦ ਦਾ ਮੈਚ ਆ। ਅਸੀਂ ਇੱਥੇ ਵੇਖਣ ਆਏ ਹੋਏ ਹਾਂ ਅਤੇ ਅਸੀਂ ਸਪੋਰਟ ਕਰਨ ਆਏ ਹਾਂ ਪੰਜਾਬ ਨੂੰ, ਅਤੇ ਉਮੀਦ ਆ ਪੰਜਾਬ ਅੱਜ ਜਿੱਤੇ। ਅਤੇ ਤੁਹਾਨੂੰ ਸਾਰਾ ਕੁਝ ਇੱਥੇ ਮੈਂ ਦੱਸਦੇ ਹਾਂ। ਟਿਕਟ ਦਾ ਤੁਹਾਨੂੰ ਪ੍ਰਾਈਜ਼ ਵੀ ਦੱਸਾਂਗੇ ਕਿੰਨਾ ਦੇ ਸਕਦੇ। ਸਟੇਡੀਅਮ ਬਹੁਤ ਵਧੀਆ ਬਣਿਆ ਹੋਇਆ, ਅੰਦਰ ਐਂਟਰੀ ਕਰਾਂਗੇ ਅਤੇ ਫਿਰ ਤੁਹਾਨੂੰ ਸਾਰਾ ਕੁਝ ਦੱਸਦੇ ਅੰਦਰ ਜਾ ਕੇ। ਸੋ ਗਾਇਜ਼, ਸਾਨੂੰ ਇਹ ਟਿਕਟ ਮਿਲ ਗਈ ਆ। ਸਾਨੂੰ ਪਰ ਪਰਸਨ ਟਿਕਟ ਪਈ ਆ 1250 ਰੁਪਇਆ, ਮਤਲਬ 2500 ਦੇ ਵਿੱਚ ਸਾਨੂੰ ਦੋ ਟਿਕਟਾਂ ਪੈ ਗਈਆਂ। ਅਤੇ ਹੁਣ ਅਸੀਂ ਅੰਦਰ ਐਂਟਰ ਹੋਵਾਂਗੇ। 7:30 ਵਜੇ ਵੈਸੇ ਤਾਂ ਮੈਚ ਸਟਾਰਟ ਹੋਣਾ, ਪਰ ਐਂਟਰੀ 4:30 ਵਜੇ ਅਸੀਂ ਕਰ ਸਕਦੇ ਹਾਂ ਅੰਦਰ, ਅਤੇ ਦੇਖਦੇ ਕਦੋਂ ਅਸੀਂ ਅੰਦਰ ਜਾਂਦੇ ਫਿਰ ਤੁਹਾਨੂੰ ਦੱਸਦੇ ਹਾਂ। ਸੋ ਇੱਧਰ ਟੀ ਸ਼ਰਟ ਵਗੈਰਾ ਅਤੇ ਕੈਪ ਵਗੈਰਾ ਲੱਗੀਆਂ, ਜੋ ਕੋਈ ਵੀ ਅੰਦਰ ਲੈ ਕੇ ਜਾਣਾ ਚਾਹੇ ਇੱਥੋਂ ਖਰੀਦ ਕੇ ਜਾ ਸਕਦਾ। ਸੋ ਗਾਇਜ਼, ਸਭ ਤੋਂ ਪਹਿਲਾਂ ਇੱਥੇ ਐਂਟਰੀ ਹੋਏਗੀ, ਚੈੱਕ ਇਨ ਚੱਲਦੀ ਪਈ ਆ, ਅਤੇ ਚੈੱਕ ਇਨ ਕਰਾ ਕੇ ਫਿਰ ਅੱਗੇ ਚੱਲਦੇ। ਫਾਈਨਲੀ ਗਾਇਜ਼, ਅਸੀਂ ਅੰਦਰ ਐਂਟਰ ਹੋ ਗਏ ਹਾਂ ਅਤੇ ਅਸੀਂ ਚੱਲੇ ਹੁਣ ਉੱਪਰ, ਤੁਹਾਨੂੰ ਦਿਖਾਉਂਦੇ ਹਾਂ ਉੱਪਰ ਦਾ ਮਾਹੌਲ। ਸੋ ਜੋ ਪਲੇਅਰ ਨੇ ਉਹ ਗਰਾਊਂਡ ਦੇ ਵਿੱਚ ਆ ਚੁੱਕੇ ਨੇ। ਸੋ ਤੁਸੀਂ ਆਹ ਦੇਖ ਸਕਦੇ ਜੇ ਕਿ ਅਰਸ਼ਦੀਪ ਸਿੰਘ ਜੋ ਬੋਲਰ ਆ ਪੰਜਾਬ ਟੀਮ ਦਾ, ਉਹ ਲੰਘ ਰਿਹਾ, ਕਿੰਨਾ ਰੌਲਾ ਪੈ ਰਿਹਾ। ਸੋ ਹੌਲੀ ਹੌਲੀ ਕਰਕੇ ਗਾਇਸ ਦੁਨੀਆ ਆ ਰਹੀ ਹੈ, ਹੌਲੀ ਹੌਲੀ ਸਾਰੀ ਤੁਹਾਨੂੰ ਗਰਾਊਂਡ ਭਰੀ ਮਿਲੇਗੀ। Okay, so now the right answer is
ਸੋ ਗਾਇਸ ਤੁਸੀਂ ਦੇਖ ਸਕਦੇ ਸਟੇਡੀਅਮ ਫੁੱਲ ਹੋ ਗਿਆ ਦੁਨੀਆ ਦੇ ਨਾਲ। ਸੋ ਗਾਇਸ ਸਟੇਡੀਅਮ ਦੀ ਲਾਈਟ ਆਫ ਹੋ ਗਈ ਆ ਤੇ ਤੁਸੀਂ ਦੇਖ ਸਕਦੇ ਜੀ ਸਟੇਡੀਅਮ ਦੇ ਵਿੱਚ ਕਿੰਨਾ ਸੋਹਣਾ ਨਜ਼ਾਰਾ ਦਿਖ ਰਿਹਾ। ਸਾਰਿਆਂ ਨੇ ਆਪਣੇ ਆਪਣੇ ਸੈੱਲ ਫੋਨ ਜਗਾਏ ਹੋਏ ਨੇ, ਕਿੰਨੀ ਵਧੀਆ ਲਾਈਟਿੰਗ ਲੱਗ ਰਹੀ ਹੈ।
ਇੱਕ ਬਾਲ ਦੇ 9 ਰਨ ਤੇ ਹੁਣ ਵੱਜ ਨਹੀਂ ਸਕਦੀ। ਸੋ ਹਾਂਜੀ ਗਾਇਸ, ਇਹ ਸੀ ਅੱਜ ਦਾ ਵਲੋਗ। ਅਸੀਂ ਸਟੇਡੀਅਮ ਤੋਂ ਬਾਹਰ ਆ ਚੁੱਕੇ ਹਾਂ। ਅਗਰ ਵਲੋਗ ਚੰਗਾ ਲੱਗਾ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਸੋ ਥੈਂਕ ਯੂ।